सारे जाने हुण तकरीबन वाकफ ही होणगे। अरविंद केजरीवाल हुणां दे जिहड़े निवास दे उत्ते हमला होया। मनीष सिसोदिया हुणां दा बयान आया, कहिंदे भाजपा अरविंद केजरीवाल नूं मरवाउणा चाहुंदी आ। हाँ जी, देखो ये अज का सब तो वड्डा पोलिटिकल इवेंट कह सकते हैं। दरअसल मसला की है, उस मसले को समझने की जरूरत है। इथे एक फिल्म है रिलीज हुई, कश्मीर फाइल्स। कश्मीर फाइल्स दे विच ये दिल्ली फाइल्स निकल आई है जी। तो वो हुण वैसे तो फिल्म आनी है, दिल्ली फाइल्स भी आ रही है, बड़ी फिल्म आनगियां। अगे एक दिन आप गल करते समय कह सीगा कि बिल्कुल वो जिहड़ी हैगी सीगी ना नाजी शाही, वो ठीक उसे तरह का ही एक दौर सानू विखाली दिंदा जदों हिटलर ने पूरा जोर ला के फिल्मां बनाईयां सन। इस वेले जिहड़ियां फिल्मां बन रहियां ने वो इस तरह बन रहियां जिवें खास जोर दित्ता जा रिहा हो। मतलब दिल्ली फाइल्स, फिर उत्तों शेर सिंह राणा भी आ रही है जिन्हें फूलन देवी नु मारिया सी, देखो बनता की पिया वा। खैर इस दौर दे विच ये चीजां जिहड़ियां वो आम विखाली दिंदियां ने। मसला ये होया कि शायद इतों पेचा पिया वा कि कश्मीर फाइल्स नूं दिल्ली दे विच भी टैक्स फ्री कर दिता जाए, क्योंकि ये भी एक तरह नाल हुण देशभगती दा सर्टिफिकेट है ना कि जे तुसी मतलब कि इहनूं टैक्स फ्री कर दो तां तुसी देशभगत हो, अदरवाइज भाई तुसी देश विरोधी हो, क्योंकि कहना ही है, इन्हां ने कहना ही है। सो अरविंद केजरीवाल ने कितें कह दिता सीगा कि हुण पता नहीं, मैं सुनिया नहीं, खबरां दे विच ही आ रहा कह दिता कि इस फिल्म को यूट्यूब पे पा देना चाहिए। देखो कल की मैं हैरान हाँ कि आज दे दौर दे विच बैंडेड क्वीन बन सकती सी। मैनू नहीं लगता कि फूलन देवी की बायोग्राफी बन सकती सी, हालांकि चलो जो फूलन देवी की बनी आ, शेर सिंह राणा की भी बन जाए कोई वड्डी गल नहीं है, आप रोक नहीं सकते। परंतु तुसी सोच के वेखो कि जे किसी ने हिम्मत करनी हो कि बन जूगी दोबारा हुण बैंडेड क्वीन बन देंगे, नहीं, मुश्किल है। सो इस करके जिवें जिवें असीं अगे आए समय दे तौर ते साडे देश दे विच बहुत कुछ बदलदा गया, अज ऐसा माहौल बन गया वा कि जे कोई इस तरह विचार दिंदा, अपना मसला ते इक विचारदा ही है ना, तो उहनूं हुण इस तरीके नाल लिया जांदा कि उत्थे एक तरह नाल कह लो कि बहुत बुरछागर्दी करदे हुए 150-200 बंदे वो आ वड़दे आ। मेरे वैसे मेरे ख्याल दे नाल भारतीय जनता युवा मोर्चा वाले आ, वो आ जांदे आ, हल्का जे एक बैरीकेड टुटदा। देखो दोवें धिरां इक्को जिहियां ने, ना वो घटिया ते ना वो घटिया। जो फुटेज देखी है मैं, थोड़ी जी कुछ सैकंड दी फुटेज देखी आ, उहदे च जो नजर आंदा है एक मेरे ख्याल दे नाल सीसीटीवी कैमरा टुटिया ते एक बूम बैरियर रिहा जिहड़ा कि तुसीं जोर नाल ठुड्डा मारो ते मेरे ख्याल दे नाल टुट सकदा है। आ दो चीजां टुटदियां नजर आ रहियां, हालांकि फिर तुरंत मौके ते पुलिस जिहड़ी उह एक्शन चाहुंदी आ। तकरीबन हुण तक दसदे आ कि कई दर्जन, मतलब कि कोई 70 कहिंदा, कोई 80 कहिंदा, मैं कई दर्जन ला रहा कि कई दर्जन गिरफ्तारियां जिहड़ियां हो सकदियां, क्योंकि हिरासत च बंदे लै लए सी, हो सकदा उहनां दी गिरफ्तारी भी पै जावे। तां गल की है कि हुण उह भी वधा चढ़ा के गल कर रहे, उह भी वधा चढ़ा के आ। जे किसी ने कह दिता, फर्ज करो मन लो तुसीं किसी स्टेट दे हैड हो, ਤੁਹਾਨੂੰ ਇਹ ਕਹਿ ਜਾਂਦਾ ਫਲਾਣੀ ਫਿਲਮ ਦਾ ਟੈਕਸ ਫ੍ਰੀ ਕਰ ਦੇ, ਤੇ ਉਹ ਅੱਗੋਂ ਉੱਠ ਕੇ ਆਖੇ ਕਿ ਯਾਰ ਤੁਹਾਨੂੰ ਜੇ ਇੰਨਾ ਹੀ ਹੈ ਕਿ ਜੇ ਤੁਸੀਂ ਲੋਕਾਂ ਨੂੰ ਇੰਨੀ ਜ਼ਿਆਦਾ ਫਿਲਮ ਦਿਖਾਣੀ ਚਾਹੁੰਦੇ ਹੋ ਤਾਂ ਤੁਸੀਂ YouTube ਤੇ ਰਿਲੀਜ਼ ਕਰ ਦਿਓ, ਹਰੇਕ ਬੰਦਾ ਦੇਖ ਲਏਗਾ। ਤਾਂ ਇਹਦੇ ਵਿੱਚ ਹੁਣ ਕੀ ਕੋਈ ਵੱਡੀ ਗੱਲ ਤੇ ਹੈ ਨਹੀਂ ਗੀ, ਉਹਨੂੰ ਵੀ ਵਧਾ ਚੜਾ ਕੇ ਲਿਆ ਗਿਆ ਕਿ ਹਿੰਦੂ ਵਿਰੋਧੀ ਆ, ਕਸ਼ਮੀਰੀ ਬਾਹਮਣਾਂ ਦਾ ਇਹ ਦਰਦ ਨਹੀਂ ਦੇਖ ਰਿਹਾ, ਕਸ਼ਮੀਰੀ ਪੰਡਤਾਂ ਦੇ ਨਾਲ ਇਹਨੂੰ ਕੋਈ ਹਮਦਰਦੀ ਨਹੀਂ ਹੈ। ਚੱਲ ਪਿਆ ਕੰਮ ਉਹਨਾਂ ਨੇ, ਚੱਕ ਕੇ ਉੱਥੇ ਪੇਂਟ ਦਾ ਡੱਬਾ ਲੈ ਕੇ ਇੱਕ ਭਗਵਾਂ ਜਿਹਾ ਰੰਗ ਵੀ ਮਾਰ ਦਿੱਤਾ ਕੇਜਰੀਵਾਲ ਦੇ ਗੇਟ ਤੇ, ਹੁਣ ਭਗਵਾਂ ਹੋ ਗਿਆ। ਤੇ ਲੋਕੀ ਦੇਖ ਕਹਿੰਦੇ ਕਿ ਇੱਦਾਂ ਪਿੱਛੇ ਤਾਂ ਪਹਿਲਾਂ ਹੀ ਹੋਇਆ ਪਿਆ ਇੱਕ ਤਰ੍ਹਾਂ ਨਾਲ ਜੀ ਵਿਚਾਰਧਾਰਾ ਦੇ ਤੌਰ ਤੇ। ਸੋ ਮਸਲਾ ਜਿਹੜਾ ਆ ਉਹ ਇਹ ਆ ਕਿ ਜਿਵੇਂ ਉਹਨਾਂ ਨੇ ਕੀਤਾ ਉਹ ਵੀ ਗਲਤ ਆ, ਜਿਵੇਂ ਇਹਨਾਂ ਨੇ ਕੀਤਾ ਮੁੜ ਕੇ ਲਾ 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 ਲਾ। ਵੇਖੋ SYL ਦੇ ਮੁੱਦੇ ਤੇ ਭਗਵੰਤ ਮਾਨ ਚੁੱਪ ਰਹਿ, ਫਿਰ ਤੁਸੀਂ ਦੇਖ ਲਓ ਕਿ ਆਹ ਮਸਲਾ ਚੰਡੀਗੜ੍ਹ ਵਾਲਾ ਇੱਕ ਦਿਨ ਛੱਡ ਕੇ ਟਵੀਟ ਕਰਦੇ, ਇਕੱਲਾ ਟਵੀਟ ਹੀ ਆਇਆ ਹੁਣ ਤੱਕ, ਕੋਈ ਉਹਨਾਂ ਨੇ PC ਨਹੀਂ ਕੀਤੀ, ਕੋਈ ਉਹਨਾਂ ਨੇ ਮੈਮੋਰੰਡਮ ਨਹੀਂ ਦਿੱਤਾ ਰਾਜਪਾਲ ਨੂੰ ਜਾ ਕੇ, ਕੋਈ ਕੁਛ ਨਹੀਂ ਹੈ। ਤਾਂ ਉੱਥੇ ਉਹਨਾਂ ਦੇ ਕੁਛ ਮਿੰਟਾਂ ਦੇ ਅੰਦਰ ਵਿਦਿਨ ਫਿਊ ਮਿੰਟਸ ਉਹ ਇੱਕ ਪ੍ਰਤੀਕਰਮ ਦਿੰਦੇ ਨੇ, ਸਖ਼ਤ ਪ੍ਰਤੀਕਰਮ ਦਿੰਦੇ ਨੇ ਇਸ ਬਾਰੇ। ਫਿਰ ਜਿੰਨੇ ਹੋਰ ਪੰਜਾਬ ਦੇ ਲੀਡਰ ਨੇ
ਵੀ ਕੋਈ ਪਿੱਛੇ ਨਾ ਰਹਿ ਜਾਵੇ। ਅਰਵਿੰਦ ਕੇਜਰੀਵਾਲ ਦਾ ਮਸਲਾ ਹੈ, ਇਹਨਾਂ ਨੇ ਵੀ ਚੱਕ ਦਿੱਤਾ ਕੰਮ। ਚਲੋ ਇਹਨਾਂ ਦੀ ਪਾਰਟੀ ਦਾ ਮਸਲਾ, ਜੋ ਮਰਜ਼ੀ ਕਰੀ ਜਾਣਾ, ਆਪਾਂ ਤੇ ਨਹੀਂ ਨਾ ਰੋਕ ਸਕਦੇ ਕਿਸੇ ਨੂੰ। ਪਰ ਇਹਨਾਂ ਨੇ ਵੀ ਬਹੁਤ ਵਧਾ ਚੜਾ ਕੇ ਫਿਰ ਕੰਮ ਕਰ ਦਿੱਤਾ ਕਿ ਦੇਖੋ ਜੀ ਭਾਜਪਾ ਜਿਹੜੀ ਆ ਉਹ ਪੰਜਾਬ ਦੀ ਹਾਰ ਤੋਂ ਬੁਖਲਾਈ ਹੋਈ ਆ, ਤੇ ਉਹਨਾਂ ਨੇ ਇਹਨੂੰ ਕਤਲ ਕਰਨ ਦੀ ਵਿਉਂਤ ਜਿਹੜੀ ਆ ਉਹ ਬਣਾ ਲਈ, ਵਗੈਰਾ ਵਗੈਰਾ ਗੱਲਾਂ ਜਿਹੜੀਆਂ ਕਿ ਵੀ ਨਿਰਮੂਲ ਨੇ, ਕੋਈ ਇਹਦੇ ਚ ਹੈ ਨੀ। ਕਿਉਂਕਿ ਅਰਵਿੰਦ ਕੇਜਰੀਵਾਲ ਦੇ ਘਰ ਦੇ ਅੱਗੇ ਚੌਥੇ ਦਿਨ ਧਰਨਾ ਲੱਗਾ ਰਹਿੰਦਾ, ਜਿਵੇਂ ਇੱਥੇ ਆਪਣੇ ਪੰਜਾਬ ਚ ਚੱਲਦਾ ਹੈਗਾ, ਕਦੇ ਕੋਈ ਲਾ ਲੈਂਦਾ ਕਦੇ ਕੋਈ ਲਾ ਲੈਂਦਾ। ਸੋ ਬੈਰੀਅਰ ਕੋਈ ਨਾ ਪਹਿਲੀ ਵਾਰੀ ਟੁੱਟੇ ਆ, ਨਾ ਪ੍ਰਦਰਸ਼ਨ ਪਹਿਲੀ ਵਾਰੀ ਹੋਇਆ, ਪਰ ਇਹਨਾਂ ਦੀਆਂ ਜਿਹੜੀਆਂ ਵਜ਼ਾਹਤ ਨੇ, ਜੋ ਵਜ੍ਹਾ ਨੇ, ਉਹ ਹੈਰਾਨ ਕਰਦੀਆਂ ਕਿ ਕੋਈ ਬੰਦਾ ਫਿਲਮ ਬਣਾਉਂਦਾ ਤੇ ਇੱਕ ਪਾਸਡ ਬਣਾ ਦਿੰਦਾ, ਜਿਹੜੀ ਕਿ ਮੇਰੇ ਖਿਆਲ ਦੇ ਨਾਲ ਬਿਜ਼ਨਸ ਪੁਆਇੰਟ ਆਫ ਵਿਊ ਤੋਂ ਜਾਂ ਵਿਚਾਰਧਾਰਕ ਪੁਆਇੰਟ ਆਫ ਵਿਊ ਤੋਂ ਤਾਂ ਜਾਇਜ਼ ਮੰਨ ਲਓ ਤੁਸੀਂ, ਪਰ ਜੇ ਤੁਸੀਂ ਕਲਾ ਨਾਲ ਜੋੜ ਕੇ ਦੇਖੋਗੇ, ਕਲਾ ਇਸ ਤਰ੍ਹਾਂ ਤੁਹਾਨੂੰ ਨਹੀਂ ਇਜਾਜ਼ਤ ਦਿੰਦੀ, ਉਹਦੇ ਨਾਲ ਧੋਖਾ, ਉਹਦੇ ਨਾਲ ਫਰੇਬ ਆ। ਅੱਛਾ, ਫਿਰ ਉਸ ਫਿਲਮ ਦਾ ਜੇ ਕੋਈ ਵਿਰੋਧ ਕਰਦਾ ਹੈ ਜਾਂ ਮਤਲਬ ਕਿ ਕੋਈ ਆਪਣਾ ਵਿਚਾਰ ਪੇਸ਼ ਕਰਦਾ, ਉਦੇਸ਼ ਧਰੋਈ ਹੈ, ਉਲਟਾ ਇਹੋ ਜਿਹਾ ਪ੍ਰਦਰਸ਼ਨ ਹੁੰਦਾ ਕਿ ਉੱਥੇ ਭੰਨ ਤੋੜ ਕੀਤੀ ਜਾਂਦੀ ਹੈ ਜਿਹੜੀ ਕਿ ਗੈਰ ਵਾਸਬ ਹੈ, ਤਾਂ ਦੂਸਰੇ ਪਾਸੇ ਇਹ ਫਿਰ ਜੇ ਹੋ ਗਿਆ ਤਾਂ ਉਹ ਹੁਣ ਇੱਕ ਨਦਰ, ਇੱਕ ਜਿੱਦਾਂ ਕਹਿ ਲਈਏ ਨਾ ਕਿ ਇਹਦੇ ਵਿੱਚ ਇਵੈਂਟ ਦੇ ਵਿੱਚ ਇੱਕ ਨਦਰ ਮੋੜ ਲਿਆ ਰਹੇ ਆ ਕਿ ਨਹੀਂ ਜੀ ਇਹ ਤੇ ਕਤਲ ਕਰਨ ਦੀ ਸਾਜਿਸ਼ ਸੀ। ਸੋ ਇਸ ਕਰਕੇ ਇਹ ਸਾਰੀ ਖੇਡ ਜਿਹੜੀ ਆ ਉਹ ਇਸ ਤਰ੍ਹਾਂ ਸ਼ੁਰੂ ਹੋਈ ਆ, ਇਸ ਤਰ੍ਹਾਂ ਇਖਤਾਮ ਤੇ ਪਹੁੰਚੀ ਆ। ਹੁਣ ਇਸ ਮਾਮਲੇ ਦੇ ਵਿੱਚ ਉਹ ਕਹਿੰਦੇ ਆ ਜੀ ਦਿੱਲੀ ਪੁਲਿਸ ਨੇ ਇਹ ਸਾਰਾ ਕੁਛ ਕੀਤਾ ਤੇ ਕਰਵਾਇਆ, ਹੁਣ ਸ਼ਿਕਾਇਤ ਕਿਹਦੇ ਕੋਲ ਕਰੀਏ, ਕਿਉਂਕਿ ਦਿੱਲੀ ਪੁਲਿਸ ਜਿਹੜੀ ਆ ਸੈਂਟਰ ਦੀ ਆ। ਸੋ ਇਹ ਇੱਕ ਵਾਰੀ ਫੇਰ ਆਪਾਂ ਕਹਿ ਸਕਦੇ ਹਾਂ ਕਿ ਸੈਂਟਰ ਬਨਾਮ ਦਿੱਲੀ ਸਰਕਾਰ ਦੀ ਜਿਹੜੀ ਲੜਾਈ ਆ ਉਹਦੀ ਆਪਾਂ ਨੂੰ ਇੱਕ ਨਵੀਂ ਵਨਗੀ ਵੇਖਣ ਨੂੰ ਮਿਲ ਰਹੀ ਆ। ਔਰ ਨਵੀਂ ਵਨਗੀ ਦੇ ਵਿੱਚ ਸਭ ਤੋਂ ਦਿਲਚਸਪ ਵਨਗੀ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਹੈ ਉਹ ਪੂਰੀ ਤਰ੍ਹਾਂ ਇਨਵੋਲਵ ਹੈ, ਮਤਲਬ ਕਿ ਪਾਰਟੀ ਤਾਂ ਉਹਨਾਂ ਦੀ ਹੈਗੀ ਹੈਗੀ ਆ, ਜਿਹੜਾ ਸਾਡੇ ਮੰਤਰੀ ਸੰਤਰੀ ਆ ਪੂਰੇ ਖੂਬ ਠੋਕ ਕੇ ਉਹਦੇ ਵਿੱਚ ਜਵਾਬ ਦੇ ਰਹੇ ਨੇ।